ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਤੋਂਕੇ, ਤਹਿਸੀਲ ਤਰਨ ਤਾਰਨ ਅਤੇ ਜ਼ਿਲ੍ਹਾ ਵੀ ਤਰਨ ਤਾਰਨ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਗਾਵਾਂ ਦੇ ਨਗ ਦਿਖਾਉਣੇ ਆ। ਆਹ ਦੇਖ ਸਕਦੇ, ਬਹੁਤ ਚੰਗੀਆਂ ਕੁਆਲਿਟੀ ਦੀਆਂ ਤੁਹਾਨੂੰ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਇੱਕ ਸੂਈ ਆ ਅਤੇ 2 ਗੱਭਣਾ ਵਾ, ਅਤੇ ਜਿਹੜੀ ਸੂਈ ਆ ਅਤੇ ਉਹਦੇ ਮਗਰ ਵੱਛੀ ਤੁਸੀਂ ਦੂਰ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਬੜੀ ਪਿਆਰੀ ਵੱਛੀ ਆ। ਅਤੇ ਵੀਡੀਓ ਵਿੱਚ ਤੁਹਾਨੂੰ ਇਕੱਲਾ ਇਕੱਲਾ ਪਸ਼ੂ ਖੋਲ੍ਹ ਕੇ ਅਤੇ ਤੋਰ ਕੇ ਦਿਖਾਵਾਂਗੇ ਅਤੇ ਨਾਲ ਇਹਨਾਂ ਦੀ ਸਾਰੀ ਡਿਟੇਲ ਦੱਸਾਂਗੇ। ਆਹ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਇਸ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣ। ਹੁਣ ਲੋਹੜੀ ਦੇ ਦਿਨ ਚੱਲ ਰਹੇ ਆ, ਤੁਹਾਨੂੰ ਸਾਰੇ ਪਸ਼ੂ ਜਾਇਜ਼ ਰੇਟ 'ਤੇ ਤੁਹਾਨੂੰ ਦਿਖਾਉਣੇ ਸਾਰੇ ਪਸ਼ੂ। ਆਹ ਦੇਖ ਸਕਦੇ, ਆਹ ਹੁਣ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਤੋਂ ਪੁੱਛਦੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਠੀਕ ਠਾਕ ਵੀਰ ਜੀ, ਵਧੀਆ ਵਧੀਆ। ਵੀਰ ਜੀ ਆਪਣਾ ਨਾਮ ਬੋਲ ਦਿਓ ਜੀ ਇੱਕ ਵਾਰੀ। ਵੀਰ ਜੀ ਮੇਰਾ ਨਾਮ ਗੁਰਦਿਆਲ ਸਿੰਘ, ਪਿੰਡ ਰਤੋਂਕੇ, ਹਾਂਜੀ, ਤਹਿਸੀਲ ਤਰਨ ਤਾਰਨ, ਜ਼ਿਲ੍ਹਾ ਵੀ ਤਰਨ ਤਾਰਨ। ਅਤੇ ਆਪਾਂ ਨੂੰ ਤਰਨ ਤਾਰਨ ਕਿੰਨਾ ਕੁ ਰਹਿ ਗਿਆ ਇੱਥੋਂ? ਆਪਾਂ ਜੀ 25 ਕਿਲੋਮੀਟਰ ਤਰਨ ਤਾਰਨ ਆ। ਠੀਕ ਹੈ, ਹਾਂਜੀ ਹਾਂਜੀ, ਇਹ ਆਪਣਾ ਪਿੰਡ ਜਿਹੜਾ ਚੋਲਾ ਸਾਹਿਬ ਦੇ ਨੇੜੇ ਪੈਂਦਾ। ਅੱਛਾ, ਚੋਲਾ ਸਾਹਿਬ ਦੇ ਨਾਲ। ਹਾਂਜੀ ਹਾਂਜੀ, ਚੋਲਾ ਸਾਹਿਬ ਦੇ ਨੇੜੇ। ਤੇ ਹਰੀਕੇ ਕਿੰਨਾ ਕੁ ਰਹਿ ਗਿਆ ਆਪਾਂ ਨੂੰ? ਹਰੀਕੇ ਕੋਈ ਆਪਾਂ ਨੂੰ ਪੈ ਜਾਣਾ 12 ਕਿਲੋਮੀਟਰ ਇੱਥੋਂ। ਅੱਛਾ, 12 ਕਿਲੋਮੀਟਰ ਹਰੀਕੇ। ਠੀਕ ਹੈ, ਹਾਂਜੀ ਹਾਂਜੀ। ਤੇ ਵੀਰ ਜੀ ਆਪਣਾ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਮੇਰਾ ਫੋਨ ਨੰਬਰ 78146-1528। ਠੀਕ ਹੈ ਜੀ, ਹਾਂਜੀ। ਤੇ ਵੀਰ ਜੀ ਆਪਣਾ ਵਪਾਰ ਦਾ ਕੰਮ ਹੈ? ਹਾਂਜੀ ਵੀਰ ਜੀ, ਵਪਾਰ ਦਾ ਕੰਮ ਆ। ਤੇ ਕਿਸ ਤਰ੍ਹਾਂ ਦੇ ਪਸ਼ੂ ਆਪਣੇ ਕੋਲ ਮਿਲ ਜਾਂਦੇ ਆ? ਵੀਰ ਜੀ ਵਧੀਆ ਪਸ਼ੂ ਲੈ ਕੇ ਆਈਦੇ ਆ, ਵਧੀਆ ਪਸ਼ੂ ਮਿਲ ਜਾਂਦੇ ਆ। ਠੀਕ ਹੈ, ਠੀਕ ਹੈ। ਤੇ ਆਪਾਂ ਗਾਵਾਂ 'ਚ ਹੀ ਵਪਾਰ ਕਰਦੇ ਕੱਲਾ ਕਿ ਮੱਝਾਂ? ਕੱਲੀਆਂ ਗਾਵਾਂ ਦਾ ਹੀ? ਹਾਂਜੀ ਹਾਂਜੀ। ਠੀਕ ਹੈ, ਕਿੰਨੇ ਕੁ ਮੁੱਲ ਤੋਂ ਗਾਂ ਤੁਹਾਡੇ ਕੋਲ ਸ਼ੁਰੂ ਹੋ ਜਾਂਦੀ ਹੈ? ਵੀਰ ਜੀ ਆਪਣੇ ਕੋਲੋਂ ਮੁੱਲ ਲਾ ਲਓ ਵੀ 30-35 ਹਜ਼ਾਰ ਤੋਂ ਲੈ ਕੇ ਫਿਰ 60-70 ਹਜ਼ਾਰ ਤੱਕ ਵੀ ਆਪਾਂ ਗਾਂ ਵੇਚਦੇ। ਠੀਕ ਹੈ ਜੀ, ਠੀਕ ਹੈ। ਮਤਲਬ ਇੱਥੋਂ ਤੱਕ ਆਪਾਂ ਵੇਚੀਆਂ 70-75 ਹਜ਼ਾਰ ਤੱਕ ਗਾਂ ਵੇਚੀ। ਠੀਕ ਹੈ, ਵਧੀਆ ਰੇਂਜ ਵਾਲੀਆਂ ਤੁਹਾਡੇ ਕੋਲ ਗਾਵਾਂ ਹੁੰਦੀਆਂ? ਵਧੀਆ ਮਿਲ ਜਾਂਦੀਆਂ ਗਾਵਾਂ, ਕੋਈ ਚੱਕਰ ਨਹੀਂ। ਠੀਕ ਹੈ, ਹਾਂਜੀ। ਤੇ ਆਹ ਫਿਰ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਫਿਰ ਕੀ ਦਿਖਾਓਗੇ? ਹਾਂਜੀ ਵੀਰ ਜੀ, ਆਹ ਵੈੜ ਆ। ਹਾਂਜੀ, ਇਹ ਵੈੜ ਗੱਭਣ ਆ। ਗੱਭਣ ਆ, ਅੱਛਾ। ਹਾਂਜੀ ਹਾਂਜੀ, ਇਹਨੇ ਪਹਿਲੇ ਸੂਏ ਸੁਣਾ। ਠੀਕ ਹੈ ਜੀ, ਹਾਂਜੀ ਹਾਂਜੀ, ਭਰੂਣ ਸੁਣਦੀ ਆ, ਇਹ 4 ਦੰਦ ਆ ਮੂੰਹ। ਮੂੰਹ ਦੇ 4 ਦੰਦ? ਹਾਂਜੀ, ਮੂੰਹ ਦੇ 4 ਦੰਦ ਆ। ਠੀਕ ਹੈ, ਤੇ ਕਿੰਨੇ ਕੁ ਦਿਨ ਖੜਦੀ ਆ ਜੀ ਇਹ? ਵੀਰ ਜੀ 7-8 ਦਿਨ ਲੈ ਜੂ। 7-8 ਦਿਨ ਲੈ ਜੂਗੀ? ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਪਹਿਲੇ ਸੂਏ ਕਰ ਜੂਗੀ ਵੀਰ ਜੀ? ਚਵਾਜੂਗੀ 18-20 ਕਿਲੋ ਦੇ ਲੱਗ। ਅੱਛਾ, 18-20 ਕਿਲੋ ਦੁੱਧ ਚਵਾਜੂ ਵੀਰ ਜੀ, ਫੁੱਲ ਬਰੀਡ ਆ। ਠੀਕ ਹੈ, ਠੀਕ ਹੈ। ਆਹ ਦੇਖ ਸਕਦੇ ਦੋਸਤੋ, ਕੱਦ ਕਾਠ ਦੀ ਦੋਸਤੋ ਬੜੀ ਉੱਚੀ ਲੰਮੀ ਆ ਤੇ ਰੰਗ ਰੂਪ ਬੜੀਆਂ ਢਿੱਲਾਂ ਢੁੱਲਾਂ ਬਹੁਤ ਆ। ਆਹ ਦੇਖ ਸਕਦੇ ਢਿੱਲਾਂ ਤੁਸੀਂ, ਬਿਲਕੁਲ ਠੰਡੀ ਸੀਲ ਆ, ਕੋਈ ਨਹੀਂ ਗੱਲ ਉਹੋ ਜੀ। ਆਹ ਦੇਖ ਸਕਦੇ ਤੁਸੀਂ, ਇੱਕ ਵਾਰੀ ਹੁਣੇ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਕੀ ਕੱਦ ਕਾਠ ਤੇ ਤੁਸੀਂ ਰੰਗ ਰੂਪ ਦੇਖ ਸਕਦੇ, ਪੂਰੀ ਬਰੀਡ ਚ ਗਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਵਾਂਗੇ। ਮੂੰਹ ਦੀ 4 ਦੰਦ ਤੇ ਪਹਿਲੇ ਸੂਏ ਜਿਹੜਾ ਵੈੜ ਨੇ ਸੋਨਾ ਹੈ। ਉਮੀਦ ਕਰਾਂਗੇ ਵੀਰ ਜੀ ਹੁਣੀ ਮੁੱਲ ਵੀ ਇਹਦਾ ਜਾਇਜ਼ ਹੀ ਕਰਨਗੇ। ਤੋਰ ਦਿਓ ਥੋੜ੍ਹੀ ਜੀ ਭਵਾਨਾ ਦੋਸਤੋ, ਚੰਗਾ ਸੋਹਣਾ ਕੰਪੈਕਟ ਜਿਹਾ ਤਿਆਰ ਕਰੂਗੀ। ਆ ਜਾਓ, ਲੈ ਆਓ ਜੀ, ਦੇਖ ਸਕਦੇ ਸੋਹਣਾ ਰੰਗ ਰੂਪ ਅਤੇ ਕੱਦ ਕਾਠ ਵੀ ਦੋਸਤੋ ਇਹਦਾ ਦੇਖਣ ਵਾਲਾ। ਬਾਕੀ ਪੰਜਾਬ 'ਚ ਹੁਣ ਮੌਸਮ ਬਹੁਤ ਜ਼ਿਆਦਾ ਠੰਡਾ ਹੋਣ ਕਰਕੇ ਪਸ਼ੂ ਨਵਾਏ ਨਹੀਂ ਗਏ, ਨਾ ਨਵਾਤੇ ਤੋਂ ਵੀ ਦੇਖ ਸਕਦੇ ਵੈੜ ਦੀ ਪੂਰੀ ਟੋਰ ਆ, ਲਿਸ਼ਕਦੀ ਆ ਪੂਰੀ। ਫਿਰ ਵੀ ਬਹੁਤ ਸੋਹਣਾ ਹਵਾਨਾ ਸੂਨ ਤੱਕਰ ਇਹ ਤਿਆਰ ਕਰੂਗੀ। ਆਹ ਦੇਖ ਸਕਦੇ ਥੋੜ੍ਹੀ ਥਣਾਂ 'ਤੇ ਭਾਲ ਹੋਣ ਕਰਕੇ ਤਾਂ ਕੋਈ ਪਾਸਾ ਆਪਾਂ ਨੂੰ ਉੱਚਾ ਨੀਵਾਂ ਲੱਗ ਸਕਦਾ ਉਸ ਤਰ੍ਹਾਂ। ਬਾਕੀ ਰੰਗ ਰੂਪ ਦੀ ਅਤੇ ਕੱਦ ਕਾਠ ਦੀ ਦੋਸਤੋ ਵੈੜ ਬਹੁਤ ਸੋਹਣੀ ਆ। ਆਹ ਦੇਖ ਸਕਦੇ ਤੁਸੀਂ ਪੂਰੀ ਸ਼ਕੀਨ ਵੈੜ। ਹਾਂਜੀ ਵੀਰ ਜੀ, ਥਣਾ ਥੁਣਾ ਦੀ ਓਕੇ, ਚੈੱਕ ਪਾਸ ਆ ਸਾਰੀ? ਓਕੇ ਵੀਰ ਜੀ, ਓਕੇ ਆ, ਚੈੱਕ ਕਰਕੇ ਆਪਾਂ ਲੈ ਕੇ ਆਏ ਹਾਂ। ਠੀਕ ਹੈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਆਪਦਾ ਚੈੱਕ ਕਰਕੇ ਲੈ ਕੇ ਜਾਵੇ ਕੋਈ ਚੱਕਰ। ਤੇ ਕਿੰਨਾ ਕੁ ਦੁੱਧ ਵੀਰ ਜੀ ਇੱਕ ਵਾਰੀ ਫਿਰ ਦੱਸ ਦਈਏ, ਪਹਿਲੇ ਸਵੇ ਕਰ ਜੋ 18-20 ਕਿਲੋ ਦੁੱਧ ਚਵਾਊਗੀ ਵੈੜ। ਠੀਕ ਹੈ, ਪੱਕਾ 18-20 ਕਿਲੋ ਚਵਾ ਜਾਓ। ਤੇ ਮੁੱਲ ਫਿਰ ਕੀ ਕਰਦੇ ਆਪਾਂ ਇਹਦਾ? ਮੁੱਲ ਵੀਰ ਜੀ ਇਹਦਾ 50 ਹਜ਼ਾਰ ਰੁਪਈਆ ਕਰ। 50 ਹਜ਼ਾਰ? ਹਾਂਜੀ ਹਾਂਜੀ। ਤੇ ਮੌਕੇ ਤੇ ਮਾਨਤਾਨ? ਮੌਕੇ ਤੇ ਮਾਨਤਾਨ ਕਰਾਂਗੇ ਵੀਰ ਜੀ। ਅੱਛਾ, 50 ਹਜ਼ਾਰ ਤੋਂ ਵੀ ਮੌਕੇ ਤੇ ਤੁਸੀਂ ਮਾਨਤਾਨ ਕਰ ਦਿਓਗੇ? ਠੀਕ ਹੈ ਜੀ, ਆਹ ਦੇਖ ਸਕਦੇ ਦੋਸਤੋ ਵੀਰ ਜੀ ਉਹਨਾਂ ਰੇਟ ਬਹੁਤ ਸੋਹਣਾ ਕੀਤਾ, ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਵੀ ਸੋਹਣਾ। ਪਹਿਲੇ ਸੂਬੇ ਵੈੜ ਨੇ ਸੋਹਣਾ ਤੇ 18-20 ਲੀਟਰ ਵੀਰ ਜੀ ਹੁਣੀ ਕਹਿੰਦੇ ਬੜੇ ਰਮਾਨ ਨਾਲ ਵੈੜ ਦੁੱਧ ਚਵਾਊਗੀ। ਤੇ 50 ਹਜ਼ਾਰ ਵੀਰ ਜੀ ਉਹਨਾਂ ਨੇ ਇਹਦਾ ਮੁੱਲ ਕੀਤਾ, ਤੇ ਮੌਕੇ ਤੇ ਮਾਨਤਾਨ ਥੋੜ੍ਹਾ ਬਾਤਾ ਤੇ ਹੋ ਹੀ ਜਾਂਦਾ। ਆਹ ਦੇਖ ਸਕਦੇ ਤੁਸੀਂ, ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦਈਏ। ਆਹ ਦੇਖ ਸਕਦੇ ਬਹੁਤ ਸੋਹਣਾ ਵੱਛੀ ਦਾ ਮੂੰਹ। ਆਹ ਦੇਖ ਸਕਦੇ ਨਿੱਕਾ ਜਿਹਾ ਮੂੰਹ, ਬਹੁਤ ਸੋਹਣੇ ਕੰਨ। ਆਹ ਹੁਣ ਤੁਹਾਨੂੰ ਦੂਸਰੇ ਨੰਬਰ ਵਾਲੀ ਵੈੜ ਦਿਖਾਵਾਂਗੇ। ਆਹ ਦੇਖ ਸਕਦੇ ਇਹਦਾ ਵੀ ਰੰਗ ਰੂਪ ਸੋਹਣਾ,
ਕੱਦ ਕਾਠ ਚੰਗਾ ਹੈ ਥਾਣਾ ਮਾਨਾ ਮੇਰੇ ਸੋਹਣਾ ਲੱਗਾ ਇਹ ਵੀ ਅਜੇ ਦਿਨ ਖੜਦੀ ਆ ਸੁਣ ਬਹੁਤ ਚੰਗੀ ਵੀਰ ਜੀ ਆ ਇੱਕ ਰੀ ਮੂੰਹ ਇਹਦਾ ਇੱਧਰ ਨੂੰ ਕਰਿਓ ਜੀ ਆ ਦੇਖ ਸਕਦੇ ਬਿਲਕੁਲ ਨਿੱਕਾ ਜਿਹਾ ਪਿਆਰਾ ਜਿਹਾ ਮੂੰਹ ਤੇ ਨਿੱਕੇ ਨਿੱਕੇ ਕੰਨ ਹਾਂਜੀ ਵੀਰ ਜੀ ਇਹਨੇ ਕਿੰਨੇ ਸੂਬੇ ਸੋਹਣਾ ਜੀ ਵੀਰ ਜੀ ਦੂਜੇ ਸੂਬੇ ਸੋਹਣਾ ਦੂਜੇ ਸੂਬੇ ਸੋਹਣਾ ਹਾਂਜੀ ਹਾਂਜੀ ਤੇ ਕਿੰਨਾ ਕੁ ਦੁੱਧ ਦੂਜੇ ਸੂਬੇ ਕਰ ਜੂਗੀ ਵੀਰ ਜੀ 20 22 ਕਿਲੋ ਦੁੱਧ ਚਵਾਉਗੀ ਮੈਂ 20 22 ਕਿਲੋ ਕਰ ਜੂਗੀ ਦੁੱਧ ਹਾਂਜੀ ਬੜੇ ਆਰਾਮ ਨਾਲ 20 22 ਤੇ ਕਿੰਨੇ ਕੁ ਦਿਨ ਲੈ ਜੂਗੀ ਇਹ ਵੀਰ ਜੀ ਕੋਈ ਲੈ ਜੂਗੀ 7-8 ਦਿਨ ਇਹ ਵੀ 7-8 ਦਿਨ ਲੈ ਜੂਗੀ ਤੇ ਬੜਾ ਸੋਹਣਾ ਵਾ ਨਾ ਤਿਆਰ ਕਰੋ ਕਿ 7-8 ਦਿਨ ਬਹੁਤ ਵਧੀਆ ਬਹੁਤ ਵਧੀਆ ਵੀਰ ਜੀ ਅਜੇ ਬਹੁਤ ਲਾਹ ਵੇ ਵਾ ਹਾਂ ਦੇਖ ਸਕਦੇ ਬਿਲਕੁਲ ਦੋਸਤੋ ਐ ਠੰਡੀ ਸੀਲ ਬਹੁਤ ਠੰਡੀ ਸੀਲ ਆ ਕੋਈ ਚੱਕਰ ਨਹੀਂ ਐ ਵਧੀਆ ਇੱਕ ਵਾਰੀ ਤੋੜ ਦਈਏ ਵੀਰ ਜੀ ਇਹ ਵੀ ਆਪਾਂ ਫੇਰੇ ਦਾ ਮੁੱਲ ਦੱਸਦੇ ਆ देख सकते दोस्तों सोना हवाना तैयार जिहड़ा वच्ची करन दी आ दूसरे सूबे ने सोना अजे हफ्ता खड़ जाए तो हवाने की क्वालिटी तो ही हुण तों देख सकते जी सोना कद काठ थन भी बहुत सोहना लगा ए बिल्कुल हथ दी चवाई वाला थन लगा देख सकते हवाना दोस्तों इहदा जिहड़ा सोहना तैयार आ देखने वाला है जी एक हफ्ता खड़ती है तो हवाना बहुत सोहना तैयार करूगी बाकी एक बार तुहानू हवाने की क्वालिटी इधरों भी दिखा दिए हाँ देख सकते थान दोस्तों ये बहुत सोहना लगा हथ की चवाई वाला हाँ जी वीर जी ये 20-22 लीटर दुध चवा जूगी फिर अरमान जी 20-22 किलो दुध चवाऊगी बड़े अरमान आए ठीक है हाँ जी हाँ जी ते की फिर आप इहदा मुल करदे जी इहदा वीर जी 52000 रुपया मुल कर अच्छा इहदा 52000 मौके दा मानदान करांगे मौके दे मानदान हो जूगा हाँ जी हाँ जी हाँ जी ठीक है वीर जी हुण आपां तीसरे नंबर वाली ये सूई है जी हाँ जी वीर जी ये सूई है किनवा सूआ सूई है जी ये वीर जी पहले सूए सूई है पहले सूए सूई है ते किन्ने क दिन हो गए इन सूई नु बाकी थन थुन ए बड़ा सोहना लगा थोड़ा जिहा नेरा जिहा हुण करके आपां तुहानूं बाहर कढ के दिखावांगे हवाना दोस्तों इहदा बहुत सोहना कंपैक्ट जिहा आर्डर तैयार है बिलकुल अजे दोपहर के टाइम आप वीडियो बना रहे हैं तो शाम तक बहुत सोहना हवाना तैयार करूगी बाकी थन थुन तुम देख सकते सोहना लगा रंग रूप तो कद काठ दोस्तों यहाँ देखने वाला बॉडी वेट भी चंगा सोहना है तो कद काठ की भी चंगी सोहनी उच्ची आ काले रंग की गां पूरी थोड़ी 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 चिट्टिया जी डब्बिया बाकी पूरी काली है बहुत सोहनिया वछियां यह जी घर बजिया लगदिया हाँ जी वीर जी इन 20 दिन सूई नो हो गए या ते किन्ना दूध इस टाइम तैयार है ते 10 किलो दूध कंडे वाला है ते तैयार पूरा कंडे वाला कोई दो टाइम तीन टाइम तसल्ली करे टाइम ना टाइम जे टाइम मर्जी चवाई कर सकदा बंदा ठीक है जी हां जी ठीक है एक करी आपा तौर के दिखाइए ते फेर इहदा मुल दसदे आपा हां जी वीर जी खोल दियो जी ए भी उम्मीद करांगे वीर जी उन्हें रेट इहदा भी जायज करनगे हाँ देख सकते तुम कद काठ दोस्तों यदा भी देखने वाला हवाना बहुत सोहना तैयार किया लिया जी दोस्तों थोड़ा जहा डर गई कई बार पशु कैमरे बच्चे का कर दी आए थोड़ा जहा बच्चे का करके भज गई बाहर अंदर न हवाना पर दोस्तों यहाँ देखने वाला बहुत सोहना हवाना ये लगा हाँ देख सकते थान भी दूर दूर बिल्कुल चवाई चवाई ओके पूरी ठीक है जी ठीक है वीर जी तो फिर की मुल कर दे अच्छा 37,000 मुल कर दे तो मौके पर मानता हो जूगा ठीक है वीर जी बहुत बहुत धन्यवाद जी हाँ देख सकते दोस्तों एक सारे पशु तुम फिर तो दिखा दिए तीन पशु तुम दिखाए दो पहले सुबह बैठा तो एक दूसरे सुबह बैठ ने सोना हाँ देख सकते बहुत सोहनी बैठ तुम पहले नंबर से सारे पशु बहुत चंगे सोहने रंग रूप के भी सोहने तो कद काठ के भी चंगे सारे कोई भी रहे अपना चेक पास करे दो टाइम तीन टाइम तसली करे तो फिर अपना पशु खरीदे जी जी दोस्तों वीडियो ने पूरा देखने लिए बहुत बहुत धन्यवाद जी।